मैं हाँ सुरेंद्र डला ते पंजाबी खबरां दे इस बुलेटिन दे विच तुहाडा सब दा स्वागत है। सो अज सब तो वड्डियां खबरां सब तो पहलां सांझियां करांगे। पंजाब दे मुख्यमंत्री कैप्टन अमरिंदर सिंह वल्लों एक नवां अडवाइजरी जारी की गई है। कैप्टन अमरिंदर सिंह ने भारत विच आए, खास तौर पर पंजाब विच आए सारे प्रवासी भारतीयों नूं कहा है कि वह एक सवे घोषणा पत्र भरन अते अपने ज़िले दे विच संबंधित अधिकारियों कोले भेजन। असल दे विच पंजाब दे विच जिन्ने भी एन आर आई 30 जनवरी 2020 तो बाद आए ने उन्हां सारयां दे लई इह सवे घोषणा पत्र देना जरूरी होएगा। पंजाब सरकार दे बुलारे दे मुताबक 30 जनवरी 2020 तो भारत दाखिल होए सारे प्रवासी भारती अपने ज़िले विच संबंधित अथॉरिटी नूं जाणू करवाउणगे। और यह भी कहा गया है कि प्रवासी भारती विदेशी यात्री अपने वेरवे डायल 112 ऐप ते जिहड़ी गूगल दे प्ले स्टोर ते भी उपलब्ध है या डायल #112@punjabpolice.government.in या ईमेल भी कर सकते ने या डायल 112 वैबसाइट उपर भी भेज सकते ने। सो इस तरीके की जानकारी दिती गई है। कोई भी जे ईमेल भेजण च या अपना वेरवा देण च असमर्थ रहिंदा है तां फिर एक वट्सएप नंबर भी है जिहड़े कि इस वट्सएप नंबर के उत्ते भी अपने वेरवे भेज सकते हैं 97799-2404। ये पंजाब सरकार वालों जिहड़ा वट्सएप नंबर है जारी किया गया, मैं एक बार फिर बोल दिना 97799-2404। हालांकि सरकार ने स्पष्ट किया है कि 112 नंबर सिर्फ उस वेले डायल किया जाए जो कोई होर राह ना बचे। सो खास तौर के उत्ते इहदा मकसद यह है, इहदा मकसद यह है कि पता लग सके कि पंजाब दे विच 30 जनवरी तो बाद किन्ने एन आर आई आए ने या विदेशी सैलानी आए ने, उन्हां नूं जिहड़े वेरवे सवे घोषणा पत्र च देने होणगे कि वह कित्थे रुक रहे ने, कित्थे कित्थे गए, उन्हां दे घर दा पक्का पता की है, उन्हां दा पासपोर्ट नंबर की है, अगर वह होटल च ठहरे ने किहड़े होटल च ठहरे ने, अपना टैलीफोन नंबर, होटल दा टैलीफोन नंबर, जिहड़े जिहड़े रिश्तेदारां दे घर गए उन्हां दे वेरवे, तां कि सरकारी अधिकारी ओ एन आर आई जिहड़े जिहड़े भी परिवार नूं मिलण गए उन्हां दे अगर टैलीफोन नंबर ते वेरवे होणगे तां सेहत महकमा उन्हां नूं फोन करके उन्हां दी सेहत बारे पुछ सकदा है कि तुहाडी सेहत किहो जी है। सो इस तरीके की जिहड़ी कारवाई है वह हुण कीती जा रही है। सो ये घबराउण की जरूरत नहीं है, मैनूं ये लगता है भी कोई भी जिहड़ा एन आर आई है उहनूं घबराउण की जरूरत नहीं है। इस तरीके दे वेरवे सांझे करन दे नाल किते ना किते सरकार नूं आसानी होगी ये पता करन दे विच कि की जिन्हें एन आर आई आए ने वो अपने आप च दुरुस्त ने कि जिन्हां जिन्हां लोगों को ले वो जा रहे ने वो भी सारे दुरुस्त ने, क्योंकि पिछले कुछ समय दे विच लगातार कुछ पंजाबी साढ़े विदेशों तो आए, सो उन्हां करके वो आप भी कई बार बीमार होए तो एक भंबल भूसे की स्थिति बन गई। हालांकि सारे एन आर आई ने जिहड़े बीमार होकर पंजाब दे विच नहीं आए, सिर्फ पंजाब च एन आर आई सिर्फ पंजाब च नहीं आए, मुल्क के दूजे हिस्से च भी आए, पर पंजाब की सरकार कितना कितने ज़्यादा वेरवे पहला इकट्ठे नहीं कर सकी। और हुण ये भी पूछा गया कि तुसी किहड़े हवाई अड्डे ते उतरे हो, जदों तुसी अपने हवाई अड्डे ते उतरे की तुहाडी जांच की गई, किस तरीके की जांच की गई। सो ये सारियां गल्लां ने, असल च सवाल उदों भी खड़ा हो गया सी जदों बहुत सारे जिहड़े पंजाबी सी उहनां नूं क्वारंटीन करन दे लई किया गया सी, भाव 14 दिनां लई उहनां नूं एकांतवास च रहण लई किया गया सी कि अपने घर जाके तुसी इकल्ले रहना है, अगर कोई दिक्कत आउंदी है तां सिहत महकमे नूं दसो। पर बहुत सारे जिहड़े विदेशी सैलानी ने वह अपने रिश्तेदारां दे चले गए, कई घबरा गए, कईयां ने कई कई थां समागमां ते जाना सी उह इधर उधर जांदे रहे। सो इस करके अजिहियां जिहड़ियां स्थितियां ने उह पंजाब दे विच सामने आईयां ने। दूसरा, कैप्टन अमरिंदर दी सरकार ने एक होर फैसला लिया सी, नोटिफिकेशन जारी किया सी, हालांकि यह सलाह मशवरे के दौर च सी। कैप्टन अमरिंदर दी सरकार चाहुंदी सी कि पंजाब च हुण फैक्टरियां चल जाण तां कि मजदूरां नूं वी जिहड़ा रोजी रोटी का संकट है उहदा सामना ना करना पवे, पर पंजाब दियां वख-वख एसोसीएशनां वल्लों खास तौर पर फीको सो उन्हां वल्लों इनकार कर दिता गया कैप्टन अमरिंदर सिंह दे सुझाव दा। उन्होंने कहा कि वह नरेंद्र मोदी वल्लों जिहड़ा 21 दिन का लॉकडाउन है उहदा हिस्सा बणनगे अते कैप्टन अमरिंदर सिंह वल्लों एक पासे पंजाब च करफ्यू लाया गया है, अजिहियां स्थितियां च जिहड़ियां फैक्ट्रियां ने उह नहीं चल सकदियां। सो कैप्टन अमरिंदर दे इस सुझाव नूं बहुते सनअतकारां ने रद्द कर दिता है कि असीं फैक्ट्रियां चलावांगे। एक होर बहुत वड्डा जिहड़ा अपडेट है वो अपडेट यह है कि चंडीगढ़ दे विच इक्को दिन 30 मार्च नूं 5 नवे पॉजिटिव केस आए ने और सारयां दी उम्र है जिहड़ी
ਉਹ ਲਗਭਗ ਜਾਂ ਤਾਂ 40 ਸਾਲ ਹੈ ਜਾਂ 40 ਸਾਲ ਤੋਂ ਛੋਟੀ ਹੈ ਬਹੁਤਿਆਂ ਦੀ ਉਮਰ। ਸੋ ਇੱਕ ਕੈਨੇਡਾ ਦਾ ਪਤੀ ਪਤਨੀ ਜੋੜਾ ਹੈ, ਕੈਨੇਡਾ ਦਾ 32 ਸਾਲ ਦੀ ਉਮਰ ਹੈ ਦੋਵੇਂ ਪਤੀ ਪਤਨੀ ਦੀ, ਕੈਨੇਡਾ ਤੋਂ ਆਏ ਨੇ, ਜਿਹੜਾ 32 ਸੈਕਟਰ ਦਾ ਸਰਕਾਰੀ ਹਸਪਤਾਲ ਹੈ ਉੱਥੇ ਜ਼ੇਰੇ ਇਲਾਜ ਨੇ ਇਸ ਵਕਤ, ਇਹਨਾਂ ਨੂੰ ਉੱਥੇ ਇਲਾਜ ਦੇ ਲਈ ਰੱਖਿਆ ਗਿਆ। ਇਸੇ ਤਰ੍ਹਾਂ ਇੱਕ 23 ਸਾਲਾਂ ਵਿਅਕਤੀ ਹੈ, ਚੰਡੀਗੜ੍ਹ ਦਾ ਹੀ ਵਸਨੀਕ ਹੈ, ਉਹਦੇ ਵਿੱਚ ਵੀ ਉਹਦੀ ਵੀ ਰਿਪੋਰਟ ਸਕਾਰਾਤਮਕ ਆਈ ਹੈ। ਇਸੇ ਤਰ੍ਹਾਂ ਇੱਕ ਹੋਰ 23 ਸਾਲ ਦਾ ਵਿਅਕਤੀ ਹੈ, ਉਹਦੀ ਵੀ ਰਿਪੋਰਟ ਸਕਾਰਾਤਮਕ ਆਈ ਹੈ। ਔਰ ਇੱਕ ਬੀਬੀ ਹੈ, ਉਹਦੀ ਉਮਰ 40 ਸਾਲ ਹੈ। ਸੋ 40 ਸਾਲ, 23 ਸਾਲ, 32 ਸਾਲ, 5 ਮਾਮਲੇ ਜਿਹੜੇ ਨੇ ਉਹ 40 ਸਾਲ ਤੋਂ ਛੋਟੇ, 2 ਮਾਮਲੇ 23 ਸਾਲਾਂ ਦੇ, 2 ਮਾਮਲੇ 32 ਸਾਲ ਦੇ। ਸੋ ਜਿਹੜੀਆਂ ਇਹ ਗੱਲਾਂ ਹੋ ਰਹੀਆਂ ਸੀ ਕਿ ਘੱਟ ਉਮਰ ਵਾਲਿਆਂ ਨੂੰ ਘੱਟ ਫੈਲਦਾ, ਸੋ ਮੈਨੂੰ ਲੱਗਦਾ ਕਿ ਇਹ ਅੰਕੜੇ ਜਿਹੜੇ ਇੱਕੋ ਦਿਨ 'ਚ ਆਏ ਨੇ, ਇਹ ਜ਼ਰੂਰ ਸੋਚਣ 'ਤੇ ਮਜਬੂਰ ਕਰਨਗੇ ਕਿ ਪਰਹੇਜ਼ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਆਪਣੇ ਆਪ ਨੂੰ ਆਈਸੋਲੇਟ ਕਰਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਸੋਚ ਲੈਣਾ ਕਿ ਸਾਡੀ ਉਮਰ ਛੋਟੀ ਹੈ, ਅਸੀਂ 40 ਸਾਲ ਦੇ ਹਾਂ, 30 ਸਾਲ ਦੇ ਹਾਂ, 20 ਸਾਲ ਦੇ ਹਾਂ, ਅਤੇ ਸਾਨੂੰ ਇਹ ਇਨਫੈਕਸ਼ਨ ਨਹੀਂ ਹੋਏਗੀ, ਇਹ ਕੋਈ ਬਹੁਤ ਜ਼ਰੂਰੀ ਨਹੀਂ ਹੈ। ਉੱਧਰ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਪੰਜਾਬ ਦਾ ਇੱਕ ਦੂਸਰਾ ਵਿਅਕਤੀ ਸੀ ਹਰਭਜਨ ਸਿੰਘ, ਜਿਹੜੇ ਇਸ ਦੁਨੀਆ ਤੋਂ ਚਲੇ ਗਏ। ਸੋ ਅੱਜ ਹੁਸ਼ਿਆਰਪੁਰ ਦੇ ਸਿਵਲ ਸਰਜਨ ਨੇ ਜਾਣਕਾਰੀ ਸਾਂਝੀ ਕੀਤੀ ਹੈ। ਸਿਵਲ ਸਰਜਨ ਨੇ ਕਿਹਾ ਕਿ ਹਰਭਜਨ ਸਿੰਘ ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੀ ਪਤਨੀ, ਪੁੱਤਰ, ਨੂੰਹ ਅਤੇ ਭਰਜਾਈ, ਇਹ ਸਾਰੇ ਪੋਜ਼ਿਟਿਵ ਨੇ ਅਤੇ ਸਿਵਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਇਹਨਾਂ ਨੂੰ ਆਈਸੋਲੇਸ਼ਨ ਵਾਰਡ ਦੇ ਵਿੱਚ ਰੱਖਿਆ ਗਿਆ, ਮੁਕੰਮਲ ਇਹਨਾਂ ਨੂੰ ਸਿਹਤ ਸਹੂਲਤਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਔਰ ਇਹ ਵੀ ਕਿਹਾ, ਸਿਵਲ ਸਰਜਨ ਨੇ, ਹੁਸ਼ਿਆਰਪੁਰ ਦੇ ਸਿਵਲ ਸਰਜਨ ਨੇ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਲੋਕ ਇਹਨਾਂ ਸਾਰਿਆਂ ਦੇ ਸੰਪਰਕ ਦੇ ਵਿੱਚ ਆਏ ਨੇ, ਅਸੀਂ ਉਹਨਾਂ ਦੇ ਵੀ ਵੱਖ ਵੱਖ ਥਾਵਾਂ ਦੇ ਉੱਤੋਂ ਸੈਂਪਲ ਲੈ ਰਹੇ ਹਾਂ ਔਰ ਪੂਰੀ ਨਜ਼ਰਸਾਨੀ ਆ ਜਿਹੜੀ ਕੀਤੀ ਜਾ ਰਹੀ ਹੈ। ਜਿਹੜੇ ਮ੍ਰਿਤਕ ਨੇ ਹਰਭਜਨ ਸਿੰਘ, ਉਹਨਾਂ ਦੇ ਇੱਕ ਪੁੱਤਰ ਸੀ, ਉਹ ਵੀ ਸਿਹਤ ਮਹਿਕਮੇ ਦੇ ਅਧਿਕਾਰੀਆਂ ਦੇ ਵਿੱਚ ਦੇ ਸੰਪਰਕ ਵਿੱਚ ਨਹੀਂ ਸੀ। ਸੋ ਹੁਣ ਉਹਨਾਂ ਨੂੰ ਵੀ ਸਿਹਤ ਮਹਿਕਮੇ ਦੇ ਅਧਿਕਾਰੀ ਆਪਣੇ ਰਾਬਤੇ 'ਚ ਲੈ ਕੇ ਆਏ ਨੇ, ਉਹਨਾਂ ਨੂੰ ਵੀ ਨਿਗਰਾਨੀ ਹੇਠ ਰੱਖਿਆ ਗਿਆ ਹੈ। ਸੋ ਉਹਨਾਂ ਦੇ ਕੁਝ ਰਿਸ਼ਤੇਦਾਰ ਨੇ ਜਿਹੜੇ ਬਲਾਕ ਮਾਲਪੁਰ ਦੇ ਪਿੰਡ ਭੋਨੇ ਨੇ, ਹੱਲੋਵਾਲ, ਇਹਨਾਂ ਪਿੰਡਾਂ ਦੇ ਵਿੱਚ ਸੀ। ਸੋ ਉਹਨਾਂ ਸਾਰਿਆਂ ਦੇ ਪਿੰਡਾਂ 'ਤੇ ਵੀ ਔਰ ਉਹਨਾਂ ਦੇ ਰਿਸ਼ਤੇਦਾਰਾਂ ਦੀ ਸਿਹਤ ਦੇ ਉੱਤੇ ਵੀ ਨਜ਼ਰਸਾਨੀ ਕੀਤੀ ਜਾ ਰਹੀ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਲਦੇਵ ਸਿੰਘ ਹੁਣੀ ਜਦੋਂ ਪੰਜਾਬ ਦੇ ਵਿੱਚ ਆਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਨਵਾਂਸ਼ਹਿਰ, ਫਿਲੌਰ ਔਰ ਆਪਣੇ ਪਿੰਡ ਉੱਥੇ ਕਈ ਲੋਕਾਂ ਦੇ ਨਾਲ ਉਹ ਰਾਬਤੇ ਵਿੱਚ ਆਏ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਉਹਨਾਂ ਦੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਪੋਜ਼ਿਟਿਵ ਕੇਸ ਆਏ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੋਜ਼ਿਟਿਵ ਕੇਸ ਆਏ ਅਤੇ ਕਈ ਉਹਨਾਂ ਦੇ ਨੇੜਲੇ ਕਰੀਬੀਆਂ ਨੂੰ ਵੀ ਪੋਜ਼ਿਟਿਵ ਕੇਸ ਆਏ। ਇਸੇ ਤਰ੍ਹਾਂ ਹਰਭਜਨ ਸਿੰਘ ਵੀ ਬਾਹਰੋਂ ਆਏ ਸੀ। ਔਰ ਇੱਕ ਹੋਰ ਬੀਬੀ ਅੱਜ ਦੁਨੀਆਂ ਤੋਂ ਵਿਦਾ ਹੋ ਗਈ ਹੈ, ਉਹ ਪਟਿਆਲੇ ਨਾਲ ਸੰਬੰਧਿਤ ਸੀ, ਪਟਿਆਲੇ ਹਸਪਤਾਲ ਸੀ, ਰਜਿੰਦਰਾ ਹਸਪਤਾਲ 'ਚ ਸੰਬੰਧ ਲੁਧਿਆਣੇ ਨਾਲ ਸੀ। ਸੋ ਉਮਰ ਉਹਨਾਂ ਦੀ ਵੀ ਲਗਭਗ 60 ਸਾਲ ਦੇ ਆਸ ਪਾਸ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਸੋ ਉਹ ਰਜਿੰਦਰਾ ਹਸਪਤਾਲ ਦੇ ਵਿੱਚ ਅੱਜ ਪੋਜ਼ਿਟਿਵ ਸੀਗੇ, ਉਹ ਪਿਛਲੇ ਕਈ ਦਿਨਾਂ ਤੋਂ ਜ਼ੇਰੇ ਇਲਾਜ ਸੀ। ਸੋ ਉਹ ਵੀ ਇਸ ਦੁਨੀਆ ਤੋਂ ਚਲੇ ਗਏ ਨੇ। ਸੋ ਪੰਜਾਬ ਦੇ ਵਿੱਚ ਜੇ ਪੋਜ਼ਿਟਿਵ ਕੇਸਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਪੋਜ਼ਿਟਿਵ ਕੇਸਾਂ ਦਾ ਅੰਕੜਾ ਹੈ 30 ਮਾਰਚ ਤੱਕ ਉਹ 39 ਹੋ ਗਿਆ। ਔਰ ਪੰਜਾਬ ਦੇ ਵਿੱਚ ਇਸ ਵਕਤ 2 ਕੇਸ ਨੇ ਜਿਹੜੇ ਉਹ ਦਰਜ ਹੋ ਚੁੱਕੇ ਨੇ ਜਦੋਂ ਲੋਕ ਦੁਨੀਆ ਤੋਂ ਵਿਦਾ ਲੈ ਗਏ। ਸੋ ਪੰਜਾਬ ਦੇ ਵਿੱਚ 39 ਕੇਸ ਹੋਏ ਨੇ ਔਰ ਪੂਰੇ ਮੁਲਕ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਅੱਜ ਅੰਕੜਾ ਜਿਹੜਾ ਉਹ 1150 ਤੋਂ ਪਾਰ ਹੋ ਗਿਆ। 102 ਲੋਕ ਹਾਲਾਂਕਿ ਠੀਕ ਹੋ ਗਏ ਪਰ ਮਰਨ ਵਾਲਿਆਂ ਦਾ ਅੰਕੜਾ ਜਿਹੜਾ ਉਹ ਜ਼ਰੂਰ ਪਾਰ ਕਰ ਗਿਆ ਹੈ 29 ਦੇ ਫਿਗਰ ਨੂੰ। ਸੋ 29 ਦੇ ਅੰਕੜੇ ਨੂੰ ਛੂ ਗਿਆ, ਪਾਰ ਕਰ ਗਿਆ। ਇਹ ਸਥਿਤੀਆਂ ਨੇ ਇਸ ਵਕਤ ਪੰਜਾਬ ਦੇ ਵਿੱਚ। ਔਰ ਜਿਹੜਾ ਕਰਫਿਊ ਹੈ ਪੰਜਾਬ ਦੇ ਵਿੱਚ ਉਹ ਹਜੇ ਵੀ ਬਰਕਰਾਰ ਨੇ। ਹਾਲਾਂਕਿ ਸਵੇਰ ਦੇ ਸਮੇਂ ਲੋਕਾਂ ਨੂੰ ਸਬਜ਼ੀਆਂ, ਦੁੱਧ, ਵੱਖ ਵੱਖ ਜਿਹੜੇ ਸਬਜ਼ੀ ਵਾਲੇ ਨੇ, ਰੇਹੜੀ ਵਾਲੇ ਨੇ, ਉਹ ਲਗਾਤਾਰ ਜਾ ਰਹੇ ਨੇ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ। ਸਬਜ਼ੀਆਂ, ਦੁੱਧ, ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਲੋਕਾਂ ਨੂੰ ਨਹੀਂ ਆ ਰਹੀ। ਹਾਲਾਂਕਿ 30 ਅਤੇ 31 ਮਾਰਚ ਨੂੰ ਬੈਂਕ ਖੋਲ੍ਹੇ ਗਏ ਨੇ, ਲਿਮਿਟਡ ਸਟਾਫ ਦੇ ਨਾਲ ਬੈਂਕ ਖੋਲ੍ਹੇ ਗਏ ਨੇ ਤਾਂ ਕਿ ਅਗਰ ਕੋਈ ਬਹੁਤ ਜ਼ਰੂਰੀ ਕੰਮ ਸਨਅਤੀ ਕੇਂਦਰ ਲੁਧਿਆਣੇ, ਜਲੰਧਰ ਜਾਂ ਅੰਮ੍ਰਿਤਸਰ 'ਚ ਲੋਕਾਂ ਨੇ ਕਰਨੇ ਨੇ, ਪੰਜਾਬ ਦੇ ਲਗਭਗ ਸਾਰੇ ਸ਼ਹਿਰਾਂ 'ਚ ਬੈਂਕ ਖੋਲ੍ਹੇ ਗਏ ਨੇ ਤਾਂ ਕਿ ਉਹ ਆਪਣੇ ਅਤਿ ਜ਼ਰੂਰੀ ਅਗਰ ਕੋਈ ਕੰਮ ਨੇ ਤਾਂ ਉਹਨਾਂ ਨੂੰ ਉਹ ਨਿਪਟਾ ਸਕਣ। ਔਰ ਅੱਜ ਵੀ 30 ਮਾਰਚ ਨੂੰ ਵੀ ਵੱਖ ਵੱਖ ਬੈਂਕਾਂ ਦੇ ਬਾਹਰ ਜਦੋਂ ਮੈਂ ਦੌਰਾ ਕੀਤਾ ਤਾਂ ਮੈਂ ਵੇਖਿਆ ਕਿ ਬਾਹਰ ਲਾਈਨਾਂ ਲੱਗੀਆਂ ਹੋਈਆਂ ਸੀ। ਹਾਲਾਂਕਿ ਮੈਂ ਤਸਵੀਰਾਂ ਤੁਹਾਨੂੰ ਦਿਖਾਉਣ 'ਚ ਸਮਰੱਥ ਨਹੀਂ ਹਾਂ ਪਰ ਸਾਰੇ ਬੈਂਕਾਂ ਦੇ ਬਾਹਰ ਹੀ ਭੀੜ ਸੀ, ਬੈਂਕਾਂ ਦੇ ਬਾਹਰ ਲਾਈਨਾਂ ਲੱਗੀਆਂ ਹੋਈਆਂ ਸੀ। ਇਸ ਗੱਲ ਨੂੰ ਲੈ ਕੇ ਸਰਕਾਰ ਜ਼ਰੂਰ ਚਿੰਤਿਤ ਹੈ। ਸਰਕਾਰ ਦਾ ਇਹ ਕਹਿਣਾ ਕਿ ਘੱਟੋ ਘੱਟ 1 ਮੀਟਰ ਦਾ ਫਾਸਲਾ ਜਿਹੜਾ ਉਹ ਸਾਰੇ ਉਪਭੋਗਤਾ ਆਪਣੇ ਆਪ 'ਚ ਬਣਾ ਕੇ ਰੱਖਣ। ਸੋ ਅੱਜ 31 ਮਾਰਚ ਨੂੰ ਵੀ ਜਿਨ੍ਹਾਂ ਨੇ ਬੈਂਕਾਂ ਦੇ ਵਿੱਚ ਜਾਣਾ ਹੈ, ਜਿਨ੍ਹਾਂ ਦੇ ਬਹੁਤ ਜ਼ਰੂਰੀ ਕੰਮ ਨੇ ਜਾਂ ਅਗਰ ਕੋਈ ਫੈਕਟਰੀਆਂ ਵਾਲੇ ਨੇ ਉਹਨਾਂ ਨੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣੀਆਂ, ਮਜ਼ਦੂਰਾਂ ਦੀਆਂ ਤਨਖਾਹਾਂ ਦੇਣੀਆਂ,
ਸੋ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਘੱਟੋ ਘੱਟ ਫਾਸਲਾ ਉਹਨਾਂ ਤੋਂ ਬਣਾ ਕੇ ਰੱਖਣ। ਇੱਕ ਇੱਕ ਮੀਟਰ ਦਾ ਜਿਹੜਾ ਫਾਸਲਾ, ਤਿੰਨ ਤਿੰਨ ਫੁੱਟ ਕਹਿੰਦੇ ਨੇ ਆਮ ਤੌਰ 'ਤੇ, ਇੱਕ ਇੱਕ ਮੀਟਰ ਦਾ ਫਾਸਲਾ ਹੈ ਉਹ ਬਣਾ ਕੇ ਰੱਖਿਆ ਜਾਵੇ। ਔਰ 31 ਮਾਰਚ ਨੂੰ ਵੀ ਬੈਂਕਾਂ ਦੇ ਬਾਹਰ ਹਾਲਾਂਕਿ ਪੁਲਿਸ ਦਾ ਇੰਤਜ਼ਾਮ ਲਗਾਤਾਰ ਕੀਤਾ ਜਾ ਰਿਹਾ। ਔਰ ਅੱਜ ਮੈਂ ਦੇਖਿਆ ਪੁਲਿਸ ਕਈ ਥਾਈਂ ਆਮ ਲੋਕਾਂ ਨੂੰ ਸਮਝਾਉਂਦੀ ਵੀ ਨਜ਼ਰ ਆਈ ਕਿ ਆਪਸ ਦੇ ਵਿੱਚ ਜਿਹੜਾ ਫਾਸਲਾ ਹੈ ਉਹਨੂੰ ਘੱਟ ਕਰਕੇ ਰੱਖਿਆ ਜਾਣਾ। ਇਸ ਤਰੀਕੇ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਸਥਿਤੀਆਂ ਨੇ ਉਹ ਬਣੀਆਂ ਹੋਈਆਂ ਨੇ। ਔਰ ਤਾਜ਼ਾ ਅਪਡੇਟ ਲਗਾਤਾਰ ਮੈਂ ਸਾਂਝੇ ਕਰਦਾ। ਪੰਜਾਬ 'ਚ ਵੱਖ ਵੱਖ ਥਾਈਂ ਅੱਜ ਵੀ ਪੰਜਾਬ ਦੇ ਮੰਤਰੀ ਔਰ ਵੱਖ ਵੱਖ ਵਿਧਾਇਕ ਨੇ ਜਿਹੜੇ ਉਹ ਕਿਤੇ ਨਾ ਕਿਤੇ ਸਮਾਜ ਸੇਵਾ ਵਾਲੇ ਪਾਸੇ ਲੱਗੇ ਨੇ, ਲੰਗਰ ਦੀ ਸੇਵਾ ਦੇ ਵਿੱਚ ਲੱਗੇ ਨੇ। ਸਿਰਫ MLA ਜਾਂ ਮੰਤਰੀ ਨਹੀਂ, ਪੰਜਾਬ ਦੇ ਸਾਰੀਆਂ ਥਾਵਾਂ ਤੋਂ ਹੀ ਵੱਖ ਵੱਖ ਕੌਂਸਲਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ, ਰਾਜਨੀਤਿਕ ਪਾਰਟੀਆਂ ਦੇ ਲੀਡਰ ਹੁਣ ਆਪਣੇ ਆਪਣੇ ਪੱਧਰ ਦੇ ਉੱਤੇ ਜ਼ਰੂਰਤਮੰਦਾਂ ਨੂੰ ਰਾਸ਼ਨ ਜਾਂ ਬਣਿਆ ਬਣਾਇਆ ਭੋਜਨ ਉਪਲਬਧ ਕਰਵਾਉਣ ਦੇ ਲਈ ਬਾਹਰ ਨਿਕਲੇ ਆਏ ਨੇ ਔਰ ਉਹਨਾਂ ਦੀ ਬਕਾਇਦਾ ਮਦਦ ਕੀਤੀ ਜਾ ਰਹੀ ਹੈ। ਸੋ ਇਹ ਅੱਜ ਦੇ ਜਿਹੜੇ ਬਿਲਕੁਲ ਤਾਜ਼ਾ ਅਪਡੇਟ ਸੀ ਜਿਨ੍ਹਾਂ ਦੇ ਉੱਤੇ ਇਸ ਵਕਤ ਅਸੀਂ ਕਪੜਛਾਣ ਕਰ ਰਹੇ ਸੀ ਔਰ ਕੋਸ਼ਿਸ਼ ਕਰਾਂਗੇ ਕਿ ਹਰ ਰੋਜ਼ ਅਸੀਂ ਖਬਰਾਂ ਦਾ ਜਿਹੜਾ ਬੁਲੇਟਿਨ ਹੈ ਇਸੇ ਤਰ੍ਹਾਂ ਉਸਨੂੰ ਜਾਰੀ ਰੱਖੀਏ। ਹਾਲਾਂਕਿ ਸਟੂਡੀਓ ਦੇ ਵਿੱਚ ਅਸੀਂ ਵੀ ਸੁਰੱਖਿਆ ਦੇ ਮੱਦੇਨਜ਼ਰ ਸਾਰੇ ਓਪਰੇਸ਼ਨ ਬੰਦ ਕਰ ਦਿੱਤੇ ਨੇ। ਸਾਡਾ ਬਹੁਤ ਹੀ ਖਾਸ ਪ੍ਰੋਗਰਾਮ ਮੁੱਦੇ ਦੀ ਗੱਲ ਦੀ ਰਿਕਾਰਡਿੰਗ ਵੀ ਬੰਦ ਕੀਤੀ ਹੋਈ ਹੈ ਕਿਉਂਕਿ ਕਰਫਿਊ ਕਰਕੇ ਸੰਤੀ ਕੇਂਦਰ ਲੁਧਿਆਣਾ ਦੇ ਵਿੱਚ ਵੀ ਮਹਿਮਾਨਾਂ ਦਾ ਆਉਣਾ ਕਾਫੀ ਔਖਾ ਸੀ ਔਰ ਸੁਰੱਖਿਆ ਦੇ ਮੱਦੇਨਜ਼ਰ ਵੀ ਅਸੀਂ ਇਹ ਫੈਸਲਾ ਲਿਆ ਕਿ ਜਦ ਤੱਕ ਸਥਿਤੀਆਂ ਬਿਲਕੁਲ ਸਧਾਰਨ ਵਰਗੀਆਂ ਨਹੀਂ ਹੁੰਦੀਆਂ ਅਸੀਂ ਸਾਰੇ ਜਿਹੜੇ ਸਾਡੇ ਸਾਥੀ ਨੇ ਉਹਨਾਂ ਦੀ ਸਿਹਤ ਦੇ ਉੱਤੇ ਵੀ ਜ਼ਿਆਦਾ ਖਤਰਾ ਨਹੀਂ ਪਾਉਣਾ। ਸਾਰੇ ਆਪਣੇ ਆਪਣੇ ਪੱਧਰ 'ਤੇ ਘਰ ਬੈਠ ਕੇ ਕੋਸ਼ਿਸ਼ਾਂ ਕਰ ਰਹੇ ਨੇ ਔਰ ਹੁਣ ਘਰ ਬੈਠ ਕੇ ਅਸੀਂ ਰਾਬਤਾ ਬਣਾਇਆ ਜਿਸ ਤਰੀਕੇ ਨਾਲ ਅਸੀਂ ਟੈਂਪਰੇਰੀ ਸਟੂਡੀਓ ਘਰ ਦੇ ਵਿੱਚ ਹੀ, ਫਲੈਟ ਦੇ ਵਿੱਚ ਹੀ ਇਸਟੈਬਲਿਸ਼ ਕੀਤਾ। ਸੋ ਆਉਂਦੇ ਦਿਨਾਂ ਦੇ ਵਿੱਚ ਅਸੀਂ ਖਬਰਾਂ ਦੇ ਬੁਲੇਟਿਨ ਤੁਹਾਨੂੰ ਬਿਲਕੁਲ ਤਸਵੀਰਾਂ ਦੇ ਨਾਲ ਪਹਿਲਾਂ ਦੀ ਤਰ੍ਹਾਂ ਦਿਖਾਇਆ ਕਰਾਂਗੇ ਔਰ ਮੁੱਦੇ ਦੀ ਗੱਲ ਦੇ ਵਿੱਚ ਰਿਕਾਰਡਿੰਗ ਕਰਕੇ ਵੱਖ ਵੱਖ ਜਿਹੜੇ ਅਹਿਮ ਲੋਕ ਨੇ, ਪਾਤਰ ਨੇ, ਕਿਰਦਾਰ ਨੇ, ਉਹਨਾਂ ਸਾਰਿਆਂ ਦੇ ਨਾਲ ਗੱਲਬਾਤ ਹੈ ਜਿਹੜੀ ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਫਿਲਹਾਲ ਅੱਜ ਦੀਆਂ ਪੰਜਾਬੀ ਖਬਰਾਂ ਦੇ ਵਿੱਚ ਇੰਨਾ ਹੀ। ਕੱਲ੍ਹ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।